अज बटाला विखे अकाली विधायक लखवीर सिंह लोधी नंगल वालों लोक निर्माण की कथित बिली भुगते नाल कीती जा रही कपड़ेबाजी संबंधी एक विशाल प्रेस कॉन्फ्रेंस की गई। इस मौके पर वख-वख टीवी चैनलों ते प्रिंट मीडिया नूं जानकारी दिंदिआं लोधी नंगल का कहना है कि लोक निर्माण विभाग का एक्सीएन हरजोत सिंह जिस कोल गुरदासपुर का चार्ज है अते उस कोल बटाला का वाधू चार्ज है जिस उपर मंत्री सिंगला का हथ है अते उह शरेआम सरकारी पैसे नूं खुरद-बुरद करके वड्डी पद्धर ते भ्रिष्टाचार कर रहा है। उन्हां स्क्रीन उपर वीडियो चला के उस एक्सीएन वालों किए जा रहे भ्रिष्टाचार नूं जग जार करदिआं कहा है कि वह कह रहा कि जदों असी टेंडर अलॉटमेंट करना हुंदा है तां उस विचों 2% दे हिसाब नाल लै लैणा हुंदा है। 1% मंत्री नूं 50% SE नूं 50% मुख इंजीनियर नूं अते 20% पटियाले दीआं ब्रांचां नूं 1.5% PC की कमीशन 2% पद्धर की कमीशन होंगी है। ਨਹੀਂ ਨਹੀਂ 40 ਦਾ ਤਾਂ ਸਰ ਹੁਣ ਹੋਇਆ ਸੀ ਨਾ ਇੱਕ ਜਿਹੜਾ ਇਹਦੂ ਪਿਛਲਾ ਹੋਇਆ ਸੀ ਜਿਹੜਾ ਹਾਂ ਉਹ ਉਹਦੀ ਮੈਂ ਗੱਲ ਕਰਦਾ ਹਾਂ ਇਹਦੀ ਨਹੀਂ ਕਰ ਰਿਹਾ ਨਹੀਂ ਨਹੀਂ ਇਹਦੀ ਨਹੀਂ ਮੈਂ ਗੱਲ ਕਰ ਰਿਹਾ ठीक टोटल अमाउंट दी अलॉटमेंट देनी हुंदी जी उन्हां दा कहना है कि यह सिर्फ एक निक्का जिहा नमूना है बाकी आने वाले दिनों दे विच होर बड़े कपड़िया नूं सबूतां सहित पेश करांगे। ਤੁਹਾਡੇ ਰੂਟ ਨੂੰ ਲਿਆਵਾਂਗਾ
ਉੱਥੇ ਵੀ ਦੋ ਐਕਸ ਐਨ ਇਕੋ ਨਾਂ ਦੇ ਹੈਗੇ ਨੇ ਐਸੀ ਆ ਉੱਥੇ ਵੀ ਸਾਰਾ ਕੰਮ ਇਸੇ ਤਰ੍ਹਾਂ ਹੀ ਚੱਲ ਰਿਹਾ ਇਹ ਜਿਹੜੀ ਵੀਡੀਓ ਤੁਸੀਂ ਦਿਖਾਈ ਹੈ ਜੀ ਕਿਸ ਦੀ ਹੈ ਤੇ ਕੌਣ ਇਹ ਇਹ ਸਾਡੇ ਜਿਹੜਾ ਪਹਿਲੋਂ ਸਾਡੇ ਐਸ ਡੀ ਓ ਰਿਹਾ ਆ ਇਹ ਪਿਛਲੇ 10-15 ਸਾਲਾਂ ਤੋਂ ਇੱਥੇ ਨੇ ਜੀ ਹਰਜੋਤ ਸਿੰਘ ਹੁਣ ਉਹ ਐਕਸ਼ਨ ਨੇ ਜਦੋਂ ਐਕਸ਼ਨ ਗੁਰਦਾਸਪੁਰ ਨੇ ਤੇ ਉਹਨਾਂ ਨੂੰ ਐਡੀਸ਼ਨਲ ਚਾਰਜ ਜਿਹੜਾ ਆ ਇੱਥੋਂ ਦੇ ਐਕਸ਼ਨ ਦਾ ਵੀ ਦਿੱਤਾ ਜਦੋਂ ਇੱਥੇ ਐਸ ਡੀ ਓ ਸਨ ਉਦੋਂ ਉਹਨਾਂ ਨੂੰ ਐਡੀਸ਼ਨਲ ਚਾਰਜ ਜਿਹੜਾ ਆ ਉਹ ਨਾਲ ਜੇ ਬਟਾਲੇ ਅਤੇ ਗੁਰਦਾਸਪੁਰ ਦਾ ਜੇ ਗੁਰਦਾਸਪੁਰ ਨੇ ਤਾਂ ਬਟਾਲੇ ਦਾ ਤੁਸੀਂ ਵੇਖੋ ਨਾ ਇੱਕ ਬੰਦਾ ਜਿਹੜਾ ਆ ਉਹਨੇ ਆਪਣਾ ਕਬਜ਼ਾ ਹੀ ਕਰ ਲਿਆ ਆ ਬਟਾਲਾ ਗੁਰਦਾਸਪੁਰ ਦੇ ਉੱਤੇ ਕਿਉਂ ਕਰ ਰਿਹਾ ਉਹਨੇ ਇੱਥੇ ਆਪਣੇ ਪਲਾਂਟ ਲਾਏ ਆ ਸ਼ਿਵਮ ਆ ਗਰਸ਼ਰਨ ਬਿਲਡਰਸ ਨੇ ਮੈਂ ਹੁਣੇ ਦੱਸ ਕੇ ਹਟਿਆ ਆ ਹਾਂਜੀ ਅਤੇ ਅੱਛਾ ਇੱਕ ਆ ਗਰਸ਼ਰਨ ਐਂਡ ਕੰਪਨੀ ਆ ਇੱਕ ਸ਼ਿਵਮ ਆ ਜਿਹੜਾ ਟਲਾਨੋਰ ਲਾਇਆ ਇਹਦੇ ਭੂਆ ਦੇ ਮੁੰਡੇ ਨਾਲ ਰਲ ਕੇ ਇਹਨੇ ਇੱਕ ਗੁਰਸ਼ਰਨ ਐਂਡ ਕੰਪਨੀ ਆ ਇੱਕ ਹਰ ਸਿਮਰਤ ਬਿਲਡਰਸ ਨੇ ਇੱਕ ਨਾਲ ਇਹਨਾਂ ਦੇ ਐਸ ਡੀ ਓ ਆ ਜੇ ਜਲਾਲਾਪੁਰ ਜਾਂਦਾ ਤਾਂ ਉੱਥੇ ਏਕ ਨੂਰ ਪਲਾਂਟ ਲਾ ਲਈਦਾ ਜੇ ਹੁਣ ਇੱਥੇ ਤੁਹਾਨੂੰ ਇੱਥੇ ਏਕ ਨੂਰ ਪਲਾਂਟ ਲਾ ਲਿਆ ਔਰ ਉਹਦੀ ਸੱਸ ਦੇ ਨਾਂ ਦੇ ਉੱਤੇ ਨਾਲ ਸ਼ੇਅਰ ਆ ਇਹਨਾਂ ਦੀਆਂ ਡੀਡਾਂ ਕਢਾ ਲੈਣ ਡੀਡਾਂ ਕਢਾ ਲੈਣ ਤੁਹਾਨੂੰ ਸਾਰਿਆਂ ਦੇ ਇਹਨਾਂ ਦੇ ਰਿਸ਼ਤੇਦਾਰਾਂ ਦਾ ਆਪਣੇ ਨਿੱਜੀ ਰਿਸ਼ਤੇਦਾਰ ਦੇ ਨਾਂ ਦੇ ਉੱਤੇ ਕਦੀ ਕੋਈ ਵਰਤਰੀ ਕੰਮ ਨਹੀਂ ਕਰ ਸਕਦਾ ਉਹ ਆਪਣੇ ਨਿੱਜੀ ਰਿਸ਼ਤੇਦਾਰਾਂ ਦੇ ਹਾਲੀ ਮੈਂ ਥੋੜ੍ਹਾ ਜਿਹਾ ਦੱਸਿਆ ਜੇ ਬਾਕੀ ਫਿਰ ਮੈਂ ਰੱਖਿਆ ਜੇ ਹੋਰ ਵੱਡਾ ਧਮਾਕਾ ਕਰਨਾ ਆ ਇਹ ਜਿਹੜੇ ਹਿਸਾਬ ਕਿਤਾਬ ਆ ਇਸ ਆਦਮੀ ਨੇ ਤੁੱਲੀ ਨੂੰ ਵੀ ਵਲ ਪਾਇਆ ਜਿਹੜਾ ਇੱਥੇ ਤੁੱਲੀ ਆ ਨਾ ਜਿਹੜਾ ਚੀਫ ਆ ਜਿਹੜਾ ਐਸ ਸੀ ਆ ਐਸ ਸੀ ਜਿਹੜਾ ਆ ਉਹ ਈ ਡੀ ਦੇ ਪੰਜੇ 'ਚ ਫਸਿਆ ਗਿਆ ਉਹਨਾਂ ਨੇ ਇਨਫੋਰਸਮੈਂਟ ਡਾਇਰੈਕਟੋਰੇਟ ਨੇ ਉਹਨਾਂ ਨੂੰ ਘੱਲੀਆਂ ਨੇ ਨੋਟਿਸ ਘੱਲਿਆ ਆ ਆਹ ਸਾਰੇ ਨੋਟਿਸ ਪਏ ਨੇ ਈ ਡੀ ਦੇ ਜਿਹੜੇ ਨੇ ਉਹਦੇ ਸਾਰੀ ਫੈਮਿਲੀ ਨੂੰ ਆ ਜਿਹੜੇ ਆ ਤੁਹਾਡੇ ਸਾਹਮਣੇ ਆ ਔਰ ਅੱਗੇ ਵੀ ਇਹ ਗੱਲ ਜਿਹੜੀ ਆ ਕੀਤੀ ਸੀ ਪਰ ਕਿਉਂਕਿ ਇਹ ਗੱਲ ਚਰਚਾ ਇਹ ਕਰ ਰਹੇ ਨੇ ਕਿ ਸਾਡੀ ਜਿਹੜਾ ਸਾਡਾ ਮਿਨਿਸਟਰ ਆ ਨਾ ਪੀ ਡਬਲਿਊ ਡੀ ਉਹਦੇ ਨਾਲ ਅਸੀਂ ਪੂਰੇ ਘਿਓ ਖਿਚੜੇ ਹਾਂ ਉਹ ਘਿਓ ਖਿਚੜੀ ਦਾ ਤੁਹਾਡੇ ਸਾਹਮਣੇ ਸਬੂਤ ਜਿਹੜਾ ਅਸੀਂ ਆ ਵੀਡੀਓ ਚਲਾ ਕੇ ਜਿਹਦੇ ਵਿੱਚ ਉਹ ਕਹਿੰਦਾ ਵੀ ਅਸੀਂ 1% 'ਤੇ ਸਿੱਧਾ ਉਤਰਾਂ ਦਿੰਦੇ ਹਾਂ ਇੰਨੇ ਪਰਸੈਂਟ ਅਸੀਂ ਐਸ ਸੀ ਨੂੰ ਦਿੰਦੇ ਹਾਂ ਇੰਨਾ ਅਸੀਂ ਪਟਿਆਲੇ ਜਿਹੜੇ ਸਾਡੇ ਦਫ਼ਤਰ ਵਾਲੇ ਨੂੰ ਉਹਨਾਂ ਨੂੰ ਦਿੰਦੇ ਹਾਂ ਤੁਹਾਡੇ ਸਾਹਮਣੇ ਹੀ ਆ ਗਿਣ ਗਿਣ ਕੇ ਪੈਸੇ ਲੈਣ ਡਿਆ ਕਿਸੇ ਸਰਕਾਰ ਦੇ ਵਿੱਚ ਕੋਈ ਐਸਾ ਸ਼ਰਮ ਹਜ਼ਾ ਕੋਈ ਡਰ ਹੈ ਕਿ ਅਫਸਰ ਮੌਕਿਆਂ 'ਤੇ ਟੇਬਲ 'ਤੇ ਰਖਾ ਰਖਾ ਕੇ ਪੈਸੇ ਗਿਣ ਗਿਣ ਕੇ ਲੈਣ ਅਤੇ ਕੰਮ ਹੋਵੇ ਕੋਈ ਨਾ 3.5 ਸਾਲਾਂ ਦੇ ਵਿੱਚ ਸਾਰੀਆਂ ਹੀ ਸਾਡੀਆਂ ਸੜਕਾਂ ਟੁੱਟੀਆਂ ਪਈਆਂ ਨੇ ਤੁਸੀਂ ਕਾਗਜ਼ਾਂ 'ਚ ਵੇਖ ਲਓ ਅੱਧੀਆਂ ਬਣੀਆਂ ਨੇ ਜੇ ਸਾਰਾ ਕੁਛ ਹੋ ਰਿਹਾ ਤਾਂ ਫਿਰ ਇਹਨਾਂ ਇਕੱਲਿਆਂ ਦੀ ਮਰਜ਼ੀ ਤਾਂ ਨਹੀਂ ਹੋ ਰਿਹਾ ਇਹ ਫਿਰ ਸਾਰਾ ਜਿਹੜੀ ਚੌਂਪੜੀ ਆ ਸਾਰੀ ਦੀ ਸਾਰੀ ਨਾਲ ਰਲੀ ਆ